सारी पार्टियां एक जगह पे बैठ के, बल्कि उन्होंने एक बड़ी अच्छी मिसाल देती कि किसी भी 5 स्टार 7 स्टार होटल बैठने की जरूरत नहीं, बल्कि किसी भी सेफ जगह पे बैठ के उस दिन तक बाहर ना आन, भावे एक दिन लगन दो दिन लगन, जदों तक वो मुतफिका तौर पर एक प्रोग्राम ना बना लैन, ठीक है, और उन्हें जितनी जल्दी होए बनाया जाए ताकि इलेक्शन के बाद जो भी हुकूमत बने, जो लोग भी हुकूमत दे विच आन, हुकूमत करन, वो उदे पाबंद पाबंद होना की बनाया जाए, ठीक है। इसी तरीके दे नाल असी उसनू अपने तौर दे उत्ते लाहे अमल कर सकते हैं, प्रोग्राम नू लागू कर सकते हैं। जदों कोई प्रोग्राम बनेगा मुत्तफिका तौर दे उत्ते और फिर उदे उत्ते अमल शुरू होएगा ते ताही अवाम अवाम साडे कोल अज तक अगर देखा जाए ते सिर्फ 2% तबका जड़ा है वो रूल करदा आया है, 98% गरीब अवाम ने कभी मौका ही नहीं मिलिया। अगर मौका मिलिया है सर गरीबां दे विचों ते सिर्फ और सिर्फ MQM वाहिद जमात है जेड़े एक आम घरां दे आम गली महल दे लोकां नू उठा के लैके आए और उन्हां नू पार्लियामेंट लैके आए, ठीक आखने। अच्छा मैं तुसा को एक सवाल और भी पूछा सा फार्मास्यूटिकल ने वाले नाल, ओ जरा उसने वाले नाल थोड़ा दसो। सर ये बहुत अच्छी इंडस्ट्री है और पाकिस्तान दी पहले तीसरे नंबर ते इंडस्ट्री सी, हुन चौथे नंबर ते चली गई है। ये क्या वजह हुई? ओ वजह ये हुई जी के 3 साल ते साडे वास्ते कोई कानून ही नहीं रहा। ओ पहले सी मिनिस्ट्री ऑफ हेल्थ ते ओ 18th अमेंडमेंट विच इन्होंने सूबियां कोल चली गई, सूबियां कोल चली गई ते ना ओ सूबियां कोल पहुंच सकी ते ना ओ फेडरल को रही। सुहावे गुजर खान भी फिर ओ सुहावे गुजर खान ओ विचले रस्ते किसी छिरके छिरके पै के ते जनाब पे जानी सी ते ना ओ लाहौर पहुंच सकी, ना पेशावर पहुंच सकी, ना कराची ते ना क्वेटा पहुंच सकी। उसकी नुकसान पहुंचा। जनाब 3 साल ओ इसे घूमन के रियां च रही ते फिर 3 साल बाद इन्हां दी मेहनत समाज सारयां दी कीती, प्रोविंसेस दी वी ते जनाब फेडरल गवर्नमेंट दी वी, के इन्हां ने कहा कि जनाब मेहरबानी करो इन वापस बुला लो क्योंकि इस तो अलावा हल को नहीं, क्योंकि एदी तुसी कीमतां एक जगह ते मुकरर कर सकते हो जदों 4 सूबे भी नहीं, हुण असीं कहांगे 6 सूबे ने, एक आजाद कश्मीर ने शामिल कर लो, एक गिलगित बल्तिस्तान ने, ते एक किस तरह एदे ते अमल दरामद होया। बड़ी सोहणी गल तुसां कीती, फिर जिथे सस्ती हो सी उत्थों सारा माल चाया महंगे सूबे चला गया सी। बड़ी ठीक तुसां गल कीती। एक फिर तुसां कोल इजाजत, अपने मेहमानां कोल इजाजत बगैर कोई कदम चाणा ना। इजाजत लो जनाब, इसे इजाजत दी खुशी च एक मारने ब्रेक। प्रोग्राम मसाला चांदनी चौक माड़े सजे पासे बैठे मियां अतीक साहब, खबर पैसे बैठे जनाब चौधरी परवेज वड़ाई साहब, इन्होंने गल्लां पे कर रहे हैं। तुसां असां नाल रहसो, प्रोग्राम तुसां अपना और नाल ही असां इंशाल्लाह ताला इसकी तोड़ खड़सा। बड़ी मेहरबानी निक्की जी ब्रेक, बड़ी मेहरबानी जनाब, बड़ी मेहरबानी। जिसलै तुसां असां नाल बैठे होने, इतने चंगे लगने, इतने सोहने लगने, चाह बिशक छिकी जाओ, असां भी चाह रखी, असां भी चाह पे पीने आ, लेकिन नाल बैठा रहना चाहिए। अगे अब्बासी साहब दुबई से कॉल की थी और नाराज से थोड़े से, लेकिन उन्हें चंगी गल की थी, फिर असा खुशी होनी कि जिसलै तुसा चंगियां गल्लां दी निशानदेही करने हो तो यह सारे ना कम होना, सारे अपना अपना काम करिए, फिर कोई काम जड़ा ना वो जिसकी अंग्रेजी आखने ना अनटर्न्ड स्टोन कोई नहीं रहना, फिर है सारे पत्थर अपनी तरतीब आ जाने। अच्छा शेख साहब, ये फिर मैं होटलिंग पर आसा, माड़ा बड़ा पसंदीदा शोभा, ये दसो कि बाकी इतना कोई 5 स्टार या 7 स्टार असा मुल्क थे या आए हैं, असा स्टार लाए? नहीं देखो जी, जित तक 5 स्टार की गल है, ये साढ़े को हैंड प्रॉपर्टीज 5 स्टार जेडे के काफी हद तक इंटरनेशनल 5 स्टार दे लेवल ते आंदे ने, जैसे कराची दा साडा शेरिटन है, ईवन PC भुरबन है वो भी है, बाकी PC लाहौर है जो नवा ब्लॉक है, यस दे आर 5 स्टार होटल, अच्छे फैसिलिटीज दे नाल ने। 7 स्टार फिलहाल तक कोई नहीं, कोई नहीं। सुनने च है कि इस्लामाबाद दे चिक मान रहे है, एक प्रोजेक्ट कराची दे विच आ रहे है, बट अजे थोड़ा जिन्ना टाइम लग सी जी, अजे टाइम लग ते मेनू भी अगर इजाजत होवे ते मैं भी तुहाडे कोल सवाल करना, तुसी साडे नाल ही सवाल करो, जमा तफरीक नाल जबरे ना करे, जबरा बड़ा बड़ा कमजोर है, ना असी अल जबरे दा करदे ना सीधा। ए तुसी चांदनी चौक जेड़ा बनाया है, हां जी, ए घर के नेड़े सी चांदनी चौक या पिंडी वाला चांदनी चौक है, मिठी क्रीमी। अच्छा अपना शेख साहब, तुसा होटलिंग गल, इसने बहुत सारे लोग जड़ा ना, असाने डॉक्टर बनने, असाने लोग बहुत सारे आखने असा मैं पायलट बनसा, बहुत सारे आखने इंजीनियर बनसा, ITL पास गैसा, लेकिन होटलिंग आले शोभे अच्छे बंदे पढ़े लिखे लायक पोजीशन करने आले ओ नहीं है छने,
ਉਹਨਾਂ ਕੀ ਥੋੜਾ ਗਾਈਡ ਕਰੋ ਔਰ ਉਹਨਾਂ ਕੀ ਦੱਸੋ ਕਿ ਇਸਨੇ ਕਿਆ ਕਿਆ ਫਾਇਦੇ ਔਰ ਕਿਸ ਤਰੀਕੇ ਨਾਲ ਆ ਸਕਣੇ ਹੋ। ਬਿਲਕੁਲ ਠੀਕ ਰਾਏ ਸਾਹਿਬ, ਤੁਸੀਂ ਸਹੀ ਕਿਹਾ। ਐਕਚੁਅਲੀ ਸ਼ਾਇਦ ਲੋਕਾਂ ਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਹੈ ਔਰ ਪਹਿਲੇ ਵਕਤਾਂ ਦੇ ਵਿੱਚ ਅੱਜ ਤੋਂ 10-15 ਸਾਲ 20 ਸਾਲ ਪਹਿਲੇ ਇਹਨੂੰ ਇਤਨਾ ਆਸਾਨ ਨਹੀਂ ਸਮਝਿਆ ਜਾਂਦਾ ਸੀ। ਹੁਣ ਤੇ ਸਾਡੇ ਕੋਲ ਪ੍ਰੋਪਰ ਗ੍ਰੈਜੂਏਸ਼ਨ ਮਾਸਟਰਸ ਉਹਦੀ ਡਿਗਰੀ ਹੋਲਡਰ ਵੀ ਹਨ ਔਰ ਦੁਨੀਆ ਦੇ ਵਿੱਚ ਬੜੀ ਵੱਡੀ ਵੱਡੀ ਯੂਨੀਵਰਸਿਟੀਜ਼ ਨੇ, ਜਿਸ ਤਰ੍ਹਾਂ ਕਿ ਮੈਂ ਖੁਦ ਕਾਰਨਲ ਯੂਨੀਵਰਸਿਟੀ ਨਿਊਯਾਰਕ ਤੋਂ ਹੋਸਪਿਟੈਲਿਟੀ ਮੈਨੇਜਮੈਂਟ ਦੇ ਵਿੱਚ ਮਾਸਟਰ ਕੀਤਾ ਹੈ। ਕਾਰਨਲ ਯੂਨੀਵਰਸਿਟੀ ਜਿਹੜੀ ਕਿ ਦੁਨੀਆ ਦੀ ਇਸ ਸ਼ੋਬੇ ਦੀ ਹੋਸਪਿਟੈਲਿਟੀ ਮੈਨੇਜਮੈਂਟ ਦੇ ਵਿੱਚ ਸਭ ਤੋਂ ਵੱਡੀ ਯੂਨੀਵਰਸਿਟੀ ਹੈ। ਹੁਣ ਸਾਡੇ ਇੱਥੇ ਕਰਾਚੀ ਦੇ ਵਿੱਚ, ਲਾਹੌਰ ਦੇ ਵਿੱਚ, ਪਿੰਡੀ ਦੇ ਵਿੱਚ ਕੁਛ ਐਸੇ ਇੰਸਟੀਚਿਊਟਸ ਬਣੇ ਨੇ ਜਿਹੜੇ ਹੋਟਲ ਇੰਡਸਟਰੀ ਨੂੰ ਪ੍ਰਮੋਟ ਕਰਨ ਵਾਸਤੇ, ਉਹਨਾਂ ਦੇ ਸਟਾਫ ਨੂੰ ਇੱਕ ਔਰਗਨਾਈਜ਼ ਤਰੀਕੇ ਦੇ ਨਾਲ ਉੱਤੇ ਲਿਆਉਣ ਵਾਸਤੇ ਉਹ ਐਜੂਕੇਸ਼ਨ ਦੇ ਰਹੇ ਨੇ ਔਰ ਅੱਜ ਇਸ ਸ਼ੋਬੇ ਦੇ ਵਿੱਚ ਕਾਫੀ ਸਾਰੀ ਮਜ਼ੀਦ ਗੁੰਜਾਇਸ਼ ਹੈ। ਕਿਉਂਕਿ ਮਾਜ਼ਰਤ ਦੇ ਨਾਲ ਸਾਡੇ ਇੱਕ ਗੱਲ ਹੈ, ਅਗਰ ਤੁਸੀਂ ਰੈਸਟੋਰੈਂਟ ਦੇ ਹਵਾਲੇ ਨਾਲ ਦੇਖੋ ਤੇ ਤੁਸੀਂ ਪਾਕਿਸਤਾਨ ਵਿੱਚ ਕਿਸੇ ਜਗ੍ਹਾ ਤੇ ਚਲੇ ਜਾਓ ਤੇ ਸਾਡੇ ਮਰੀ ਦੇ ਐਬਟਾਬਾਦ ਦੇ ਲੋਕ ਜ਼ਰੂਰ ਮਿਲਣਗੇ। ਕਿਉਂਕਿ ਅਕਸਰ ਗਿਲਗਿਤ ਬਲਤਿਸਤਾਨ ਨੇ ਵੀ ਲੋਕ ਮਿਲਣੇ, ਜ਼ਰਾ ਥੋੜੇ ਉਹ ਜ਼ਰਾ ਗੋਰੇ ਹੋਣੇ ਨਾ, ਰੈਸਟੋਰੈਂਟ ਔਰ ਹੋਟਲ ਇੰਡਸਟਰੀ ਪਾਕਿਸਤਾਨ ਬਣਨ ਤੋਂ ਪਹਿਲੇ ਦੀ ਹੈ। ਸ਼ਾਇਦ ਉਸ ਵਜ੍ਹਾ ਤੋਂ, ਬਲਕਿ ਹਕੀਕਤਨ ਉਸ ਵਜ੍ਹਾ ਤੋਂ ਇੱਕ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਉੱਥੋਂ ਟ੍ਰੇਨਡ ਹੋਏ ਔਰ ਉਹ ਡਾਊਨ ਦਾ ਕੰਟਰੀ ਹਰ ਜਗ੍ਹਾ ਦੇ ਉੱਤੇ ਗਏ ਔਰ ਉਹਨਾਂ ਨੇ ਉੱਥੇ ਜਾ ਕੇ ਫਿਰ ਜੋਬ ਕੀਤੀ। ਸੋ ਇਸ ਲਈ, ਲੇਕਿਨ ਹੁਣ ਸਾਡੇ ਕੋਲ ਚੁੱਕੇ ਇੰਸਟੀਚਿਊਟਸ ਵੀ ਆ ਗਏ ਨੇ ਔਰ ਮੈਂ ਇਹ ਕਹਾਂਗਾ ਜਿਹੜੇ ਯੰਗਸਟਰਸ ਨੇ, ਬੱਚੇ ਬੱਚੀਆਂ, ਕਿ ਇਸ ਪ੍ਰੋਫੈਸ਼ਨ ਵਿੱਚ ਵੀ ਕਾਫੀ ਸਕੋਪ ਹੈ ਆਉਣਾ ਚਾਹੀਦਾ ਔਰ ਖਾਸ ਤੌਰ ਤੇ ਸਰ ਜਿਹੜਾ ਸਕੋਪ ਹੈ ਉਹ ਹੈ ਵੇ ਕਿ ਅਗਰ ਇੱਕ ਸਰਟਨ ਤੁਸੀਂ ਡਿਗਰੀ ਲੈ ਲੈਂਦੇ ਹੋ ਮੁਖਤਲਿਫ ਇੰਸਟੀਚਿਊਟਸ ਤੋਂ ਇੱਕ ਜਗ੍ਹਾ ਤੇ ਚਲੇ ਜਾਂਦੇ ਹੋ ਤੇ ਦੁਨੀਆਂ ਦੇ ਵਿੱਚ ਇਹਦੀ ਬੜੀ ਡਿਮਾਂਡ ਹੈ। ਕਿਉਂਕਿ ਇਸ ਵਕਤ ਦੁਨੀਆਂ ਦੇ ਵਿੱਚ ਇਹ ਉਹਨਾਂ ਚੰਦ ਇੰਡਸਟਰੀਜ਼ ਦੇ ਵਿੱਚੋਂ ਇਹ ਜਿਹੜਾ ਕਿ ਫਾਸਟਲੀ ਗਰੋ ਕਰ ਰਹੀ ਹੈ। ਮੈਂ ਕਾਲ ਇੱਕ ਚਾਹੀਏ ਨਾ ਸ਼ੇਖ ਸਾਹਿਬ, ਕਾਲ ਸਟੋ ਜੀ, ਅਸਲਾਮ ਅਲੈਕੁਮ। ਅਸਲਾਮ ਅਲੈਕੁਮ ਜੀ। ਵਾਲੇ ਸਲਾਮ ਰਾਜ ਸਾਹਿਬ, ਕੀ ਹਾਲ ਆ? ਅੱਲਾ ਸ਼ੁਕਰ ਜਨਾਬ, ਕੌਣ ਸਾਹਿਬ ਜੀ? ਜ਼ੋਰ ਚੋਦੇ ਅਲ ਕਰ ਰਿਹਾ ਸਾਊਦੀ ਅਰਬ ਤੋਂ ਜੀ। ਚੋਈ ਸਾਹਿਬ, ਕੀ ਹਾਲ ਨੇ? ਠੀਕ ਠਾਕ ਹੋ? ਅੱਲਾ ਦਾ ਸ਼ੁਕਰ, ਹੋ ਸੁਣਾਓ? ਬੜੀ ਖੁਸ਼ੀ ਹੋਣੀ ਹੈ ਸਾਨੂੰ ਪ੍ਰੋਗਰਾਮ ਤੱਕ ਹੈ। ਅੱਲਾ ਖੁਸ਼ ਰੱਖਿਆ ਤੁਸਾਂ ਕੀ? ਖਜੂਰਾਂ ਸ਼ਜੂਰਾਂ ਸਸਤੀਆਂ ਹੋ ਜਾਂ ਕੋਈ ਨੀ ਉੱਥੇ? ਮੈਂ ਵੀ ਕੁਛ ਸੋਚਣਾ ਪਿਆ, ਕੋਈ ਮੰਗਾ ਕੋਈ? ਜੀ ਬੜੀਆਂ ਮਹਿੰਗੀਆਂ, ਮਹਿੰਗਾਈ ਤੇ ਪੂਰੀ ਦੁਨੀਆ ਤੇ ਸੈਂ ਤੈਣਾ, ਪਰ ਇੱਕ ਇਹ ਰਿਕੁਐਸਟ ਹੈ ਜੀ ਜੀ, ਜਿਹੜੀ ਆਉਣ ਵਾਲੀ ਹਕੂਮਤ ਹੋ ਸੀ ਉਹ ਪਾਕਿਸਤਾਨ ਉੱਪਰ ਜਿਹੜਾ 1300 ਅਰਬ ਜਾਂ 1400 ਅਰਬ ਕਰਜ਼ਾ ਇਹ ਕਿਸ ਤਰ੍ਹਾਂ ਲਾ ਸੀ, ਇਸ ਨਾਲ ਸੋਚਣਾ ਪਿਆ ਕੋਈ ਨੀ? ਇਹ ਦੱਸ ਰਿਹਾ ਤੁਸਾਂ ਕੀ? ਠੀਕ ਹੈ, ਠੀਕ ਹੈ ਚੋਈ ਸਾਹਿਬ, ਬੜੀ ਮਿਹਰਬਾਨੀ, ਅੱਲਾ ਤਾਲਾ ਤੁਸੀਂ ਖੁਸ਼ ਰੱਖਿਆ ਤਾਂ ਅਸਾਂ ਸਾ ਵੀ ਦੁਆ ਕਰਿਆ, ਅਸਾਂ ਨੇ ਮੁਲਕ ਵਾਸਤੇ, ਅਸਾਂ ਨੇ ਇੱਕ ਇੱਕ ਬੰਦੇ ਵਾਸਤੇ ਉੱਥੇ ਬਹੁਤ ਸਾਰੀ ਦੁਆ ਕਰਿਆ। ਬੜੀ ਸੋਹਣੀ ਜਾਈ ਤੁਸਾਂ ਉੱਥੇ ਕੰਮ ਪੇ ਕਰਨੇ ਹੋ, ਅੱਲਾ ਤਾਲਾ ਤੁਸਾਂ ਕੀ ਤਰੱਕੀ ਦਿਆ, ਬੜੀ ਮਿਹਰਬਾਨੀ। ਤੇ ਜਿਹੜਾ ਤੁਸਾਂ ਪੁੱਛਿਆ ਨਾ ਕਿ ਜਿਹੜਾ ਅਸਾਂ ਪਰ ਕਰਜ਼ਾ ਹੈ ਉਹ ਅਸਾਂ ਕਿਸ ਤਰ੍ਹਾਂ ਲਾ ਸਾਂ, ਅਸਾਂ ਲਾ ਸਾਂ ਇਨਸ਼ਾਅੱਲਾ ਤਾਲਾ ਉਸ ਕਰਜ਼ੇ ਕੀ ਲਾਣਾ। ਅਸਾਂ ਥੋੜਾ ਜਿਹਾ ਕਰਜ਼ਾ ਅਸਾਂ ਔਰ ਅਪਲਾਈ ਕੀਤਾ, ਉਹ ਜੈਸੇ ਹੀ ਅਸਾਂ ਕੀ ਕਰਜ਼ਾ ਮਿਲ ਸੀ ਤੇ ਅਸਾਂ ਇਹ ਕਰਜ਼ਾ ਲਾ ਸਾਂ, ਅਸਾਂ ਕਰਜ਼ਾ ਰਹਿਣ ਨਾ ਦੇਣੇ, ਅਸਾਂ ਕੀ ਹੋਰ ਕਰਜ਼ਾ ਕਿਨਣਾ ਪਿਆ, ਅਸਾਂ ਉਹ ਕਿਨਸਾ ਲੇਕਿਨ ਪਿਛਲਾ ਕਰਜ਼ਾ ਲਾ ਸਾਂ। ਸਾਹਿਬ ਬੇਫਿਕਰ ਰਹੋ ਤੁਸਾਂ, ਬੜੀ ਮਿਹਰਬਾਨੀ, ਕਾਗਜ਼ਾਂ ਦੇ ਵਿੱਚ ਹੀ ਲਾ ਸਕੋ ਜੀ, ਅੱਗੇ ਹੋਰ ਵੱਧ ਸਨ। ਹਾਂ ਜੀ ਚੋਈ ਸਾਹਿਬ, ਤੁਸੀਂ ਕੁਝ ਆਖਣ ਲੱਗੇ ਹੋ ਜੀ? ਮੈਂ ਜਿਹੜਾ ਮੀਆਂ ਅਤੀਕ ਸ਼ੇਖ ਸਾਹਿਬ ਦੀ ਗੱਲ ਥੋੜਾ ਜਿਹਾ ਵਧਾਉਣਾ ਚਾਹੁੰਦਾ। ਵਧਾਓ ਜੀ। ਮੀਆਂ ਸਾਹਿਬ ਕਹਿਣ ਲੱਗੇ ਕਿ ਜੀ ਇਹ ਜਿਹੜੀ ਹੋਟਲ ਇੰਡਸਟਰੀ ਹੈ ਇੱਥੋਂ ਪ੍ਰੋਗਰੈਸ ਕਰਦਿਆਂ ਕਰਦਿਆਂ ਉਹ ਸਾਰੇ ਇੰਪਲਾਈਜ਼ ਜਿਹੜੇ ਨੇ ਪੂਰੇ ਪਾਕਿਸਤਾਨ ਵਿੱਚ ਬੜੀ ਤਰੱਕੀ ਕੀਤੀ, ਉਹਨਾਂ ਨੇ ਸਾਰਿਆਂ ਹੋਟਲਾਂ ਵਿੱਚ ਪਹੁੰਚੇ। ਮੈਂ ਥੋੜਾ ਜਿਹਾ ਐਡ ਅਪ ਇਹ ਕਰਾਂਦਾ ਕਿ ਮੈਂ ਬਾਹਰ ਦਿਆਂ ਮੁਲਕਾਂ 'ਚ ਗਿਆ ਤੇ ਮੈਨੂੰ ਬੜੀ ਖੁਸ਼ੀ ਹੋਈ ਕਿ ਉੱਥੇ ਵੀ ਸਾਡੇ ਜਨਾਬ ਮਰੀ ਦੇ, ਬਾਗ ਦੇ, ਆਜ਼ਾਦ ਕਸ਼ਮੀਰ ਦੇ ਲੋਕ ਔਰ ਈਵਨ ਪੰਜਾਬ ਦੇ ਲੋਕ ਜਿਹੜਾ ਔਰ ਪਠਾਨ ਲੋਕ ਜਿਹੜੇ ਨੇ ਇਹ ਕਾਫੀ ਤਾਦਾਦ ਵਿੱਚ ਉੱਥੇ ਸਨ, ਮਿਲਣ ਦਾ ਇਤਫਾਕ ਹੋਇਆ। ਤੇ ਇਹ ਬੜੀ ਅੱਛੀ ਗੱਲ ਹੈ ਕਿ ਸਾਡੀ ਹੋਟਲ ਇੰਡਸਟਰੀ ਨੇ ਤਰੱਕੀ ਕੀਤੀ ਔਰ ਉਹਦੇ ਵਿੱਚ ਮਤਲਬ ਫੋਰਨ ਦਾ ਜਿਹੜਾ ਅਨਸਰ ਹੈ ਉਹ ਵੀ ਵਧਿਆ ਔਰ ਉਹਦੇ ਨਾਲ ਇਹ ਫਾਇਦਾ ਹੋਇਆ ਕਿ ਹੁਣ ਸਾਡਾ ਬੋਤਲ ਚੜੀ ਨਾ ਤਾਂ ਬੋਤਲ ਉਸ ਖੋਲੀ ਤੇ ਵਿੱਚੋਂ ਨਿਕਲ ਆਇਆ ਜਿੰਨ। ਜਿੰਨ ਜੈਸੇ ਨਿਕਲਿਆ ਉਸ ਆਖਿਆ ਕਿਆ ਹੁਕਮ ਹੈ ਮਾੜੇ ਆਕਾ? ਉਸ ਆਖਿਆ ਪਹਿਲਾਂ ਡਰ ਗਿਆ, ਉਸ ਆਖਿਆ ਉਹਨੇ ਆਖਿਆ ਨੀ ਆਪ ਬਤਾਏ ਆਪ ਕਿਆ ਹੁਕਮ ਹੈ? ਉਸ ਆਖਿਆ ਜੀ ਮੇਰੀ ਇੱਕ ਹੋਟਲ ਬਣਾ ਦਿਓ 5 ਸਟਾਰ। ਜਿੰਨਾ ਜਨਾਬ ਚੁਟਕੀ ਮਾਰੀ 5 ਸਟਾਰ ਹੋਟਲ ਆ ਗਿਆ। ਉਸ ਆਖਿਆ ਹੁਣ, ਉਸ ਆਖਿਆ ਜੀ ਇਸਕੀ ਗਾਹਕਾਂ ਨਾਲ ਭਰ ਦਿਓ। ਉਹ ਗਾਹਕਾਂ ਨਾਲ ਭਰ ਗਏ। ਉਸ ਆਖਿਆ ਜੀ ਹੁਣ, ਉਹਨਾਂ ਆਖਿਆ ਜੀ ਜਨਾਬ ਇੱਥੇ ਰੈਸਟੋਰੈਂਟ ਸਜਾ ਦਿਓ, ਖਾਣੇ ਪੀਣੇ ਸਜਾ ਦਿਓ। ਉਹ ਸੱਜ ਕੇ ਉਸ ਆਖਿਆ ਜੀ ਹੁਣ ਆਖਿਆ ਇੱਥੇ ਵੀ ਹੁਣ ਵੇਟਰ ਲਵਾ ਦਿਓ। ਪਹਿਲੇ ਵੀ ਤੇ ਬਸ ਇਹ ਤੱਕ ਅਸਾਂ ਨੇ ਮਾਸੂਮ ਖੁਆਇਸ਼ਾਂ ਮਾੜੇ ਜੇ ਬੰਦੇ ਹੋਣੇ ਨਾ, ਮਾਸੂਮ ਖੁਆਇਸ਼ਾਂ ਹੋਣੀਆਂ ਉਹਨਾਂ ਦੀਆਂ। ਅੱਛਾ ਚੋਈ ਸਾਹਿਬ, ਤੁਸੀਂ ਇਹ ਦੱਸੋ ਕਿ ਅੱਜ ਬਾਰਿਸ਼ ਹੋਈ ਬੜੀ ਔਰ ਤੁਸੀਂ ਚੁੱਕੇ ਹੁਣ ਪਿੰਡੀ ਦੇ ਇੱਕ ਬੜੇ ਅਦਾਰੇ ਨੇ, ਤੁਸੀਂ ਇੱਕ ਅਹੁਦੇਦਾਰ ਹੋ,
ते बड़ी सड़कां पर पानी पानी सा। इस हवाले नाल भी तुसां जिहड़ी पिंडी नी तरक्की ने वाले नाल जां पिंडी ने विच तरक्याती काम होने ने वाले नाल भी अपना किरदार अदा करने रहने हो, तो इस हवाले नाल तुसां कह सको कि पिंडी अज बिल्कुल सलाबी सूरत हाल पेश करना सा पिया जी। ये बड़े ही अरसे तो बाद इस तरह की सूरत हाल हुई है और असी इंतजामियन आलरेडी हर लैवल ते डीसीओ लैवल ते पंजाब गवर्नमेंट लैवल ते रिक्वेस्ट कर चुके हैं ते जनाब ड्रेनेज दा जिहड़ा सिस्टम है ओ ठीक करो, ओ पुराना हो चुका है, हुण जिहड़ा उसने जरूरत है कि उन नवे सिरे तो कीता जाए और उसने देखा जाए कि उन किथे ठीक करन दी जरूरत है, कित्थों ब्लॉक होया है। तुसी देखो कि शॉपिंग बैग्स और पूरा जितना गंद बला है साढ़े लोग नालियां विच सुट देंदे ने, ड्रेन बंद हो जाता है, चौक हो जाता है, कोई ओद खोलन का इंतजाम नहीं। वासा नाम का एक अदारा है जिहड़ा कि मेरा ख्याल है कि उन्होंने भी काफ़ी समझाने की जरूरत है कि भाई तुसी भी अपना रोल प्ले करिया करो, दफ्तर चो निकलिया करो, जाके देखिया करो कि ये नालियां किस तरह चालू रह सकदी। असल राजा साहब इहदे विच जिहड़ी बहुत ज्यादा जरूरत है वह जिहड़े जिम्मेदारान ने जी जी उन्हां दी डेडिकेशन दी जरूरत है कि वह खुद कितने इनवॉल्व होंदे ने, क्योंकि देखिया यह गया है कि जिहड़े भी पहली तो बदकिस्मती है साडे कि साडा मुल्क उस मतलब उन्हां चंद मुल्कां दे विच पूरी दुनिया दे विच कि जिहदे कोल बलदियाती निज़ाम हमेशा जिहड़ी साडी सिविल हकूमत आई है उहदे अंदर नहीं है। ठीक है, जदों भी कोई दूसरी हुकूमत आंदी है तो उहदे अंदर हमेशा जिहनूं असीं डिक्टेटर कहिंदे आ उहदे विच उह सानूं बलदियाती निज़ाम दे दिंदे ने, लेकिन जदों साडी इह सियासी हुकूमत आंदी है जमहूरी हुकूमत आंदी है उहदे अंदर बलदियाती निज़ाम नहीं दित्ता जांदा। उहदी वजह इह वे कि उहनां नूं खाइफ हुंदे ने कि अगर ਇਹ ਬਲਦਿਆਤੀ ਨਿਜ਼ਾਮ ਦੇ ਤਹਿਤ ਲੋਕ ਆ ਗਏ ਮਸਾਇਲ ਹੱਲ ਹੋ ਗਏ, ਮਸਾਇਲ ਹੱਲ ਹੋਣਗੇ ਕਿਉਂਕਿ ਹਰ ਗਲੀ ਦੇ ਵਿੱਚ ਹਾਜੀ ਸਾਹਿਬ ਜਿਹੜੇ ਨੇ ਨਾ ਉਹ ਕੌਂਸਲਰ ਨੇ। ਅਗਰ ਗਲੀ ਦੀ ਨਾਲੀਆਂ ਬੰਦ ਨੇ ਤੇ ਕੋਈ ਵੀ ਬੰਦਾ ਜਾਏਗਾ ਜਾ ਕੇ ਕਹੇਗਾ ਹਾਜੀ ਸਾਹਿਬ ਇਹ ਨਾਲੀ ਕਿਉਂ ਬੰਦ ਹੈ, ਇਹ ਸੜਕ ਕਿਉਂ ਟੁੱਟੀ ਹੈ, ਪਿਸ਼ਾਕ ਸਾਫ਼ ਕਰਨੀ ਪਈ। ਹੁਣ ਅਗਰ ਦੇਖਿਆ ਜਾਵੇ ਸਰ ਸਾਡੇ ਕੋਲ ਇੱਕ ਦੌਰ ਆਇਆ ਕਰਾਚੀ ਦੇ ਵਿੱਚ ਜਦੋਂ ਸਾਡੇ ਮੁਸਤਫਾ ਕਮਾਲ ਸਾਹਿਬ ਨਾਜ਼ਮ ਸਨ ਔਰ ਉਹ ਦੁਨੀਆ ਦੇ ਵਾਹਿਦ ਨਾਜ਼ਮ ਹੋਏ ਮਤਲਬ ਸਾਡੇ ਮੁਲਕ ਦੇ ਵਿੱਚੋਂ ਕਿ ਜਿਹੜੇ ਜਿਹਨਾਂ ਨੂੰ ਨੰਬਰ ਵਨ ਨਾਜ਼ਮ ਦਾ ਖਿਤਾਬ ਮਿਲਿਆ ਔਰ ਉਹ ਇਸ ਤਰ੍ਹਾਂ ਹੁੰਦਾ ਸੀ ਕਿ ਜਦੋਂ ਵੀ ਕਿਧਰੇ ਕੋਈ ਪਾਣੀ ਦਾ ਮਾਮਲਾ ਹੋਵੇ ਜਾਂ ਖੁਦ ਹੋਵੇ ਉਹ ਖੁਦ ਸਾਰੇ ਦੇ ਸਾਰੇ ਅਹੁਦੇਦਾਰਾਂ ਉੱਥੇ ਚਲੇ। ਸ਼ੇਖ ਸਾਹਿਬ ਇੱਕ ਹੋਰ ਚੀਜ਼ ਵੀ ਹੈ ਮੀਆਂ ਸਾਹਿਬ, ਮੈਂ ਤੁਸੀਂ ਰਾਏ ਸਾਹਿਬ ਤੁਸਾਂ ਨਾਲ ਵੀ ਇੱਕ ਗੱਲ ਕਰਸਾਂ ਕਿ ਅਸਾਂ ਠੀਕ ਹੈ ਜਿਹੜੇ ਅਦਾਰੇ ਇਹ ਵੀ ਕੰਮ ਨਹੀਂ ਕਰਨੇ, ਲੇਕਿਨ ਅਸਾਂ ਅਗਰ ਥੋੜ੍ਹਾ ਜਿਹਾ ਔਰ ਉਸਨੇ ਪਰ ਗੌਰ ਕਰੀਏ ਤਾਂ ਅਸਾਂ ਮਹਿਸੂਸ ਕਰਦੇ ਹਾਂ ਕਿ ਉਹਨਾਂ ਕੋਲ ਜਿਹੜਾ ਸਮਾਨ ਹੋਣਾ ਚਾਹੀਦਾ, ਉਹਨਾਂ ਕੋਲ ਜਿਹੜੇ ਵਸਾਇਲ ਹੋਣੇ ਚਾਹੀਦੇ, ਉਹਨਾਂ ਕੋਲ ਜਿਹੜਾ ਸਟਾਫ ਹੋਣਾ ਚਾਹੀਦਾ ਉਹ ਕੋਈ ਨਹੀਂ, ਲੇਕਿਨ ਅਸਾਂ ਸਾਰੇ ਜਿਹੜੇ ਆਵਾਮ ਜਿਸ ਕੀ ਆਖਣੇ ਅਸਾਂ ਰਲ ਮਿਲ ਕੇ ਜਨਾਬ ਛਾਪਰ ਚ ਭਰਨੇ ਆ ਸਮਾਨ ਥੜਾ ਕਰਕੇ ਭਰਨੇ ਆ ਨਾਲੀ ਵਿੱਚ ਹੈ। ਰਾਏ ਸਾਹਿਬ ਕਿ ਅਸੀਂ ਜਿਤਨੇ ਸ਼ਾਪਿੰਗ ਬੈਗ ਨੇ ਜਿਤਨਾ ਸਾਡਾ ਉਹ ਇਕੱਠਾ ਹੁੰਦਾ ਅਸੀਂ ਬਜਾਏ ਇਸ ਦੇ ਕਿ ਉਹਨੂੰ ਪ੍ਰੋਪਰ ਜਗ੍ਹਾ ਤੇ ਜਿਹੜੀਆਂ ਜਗ੍ਹਾ ਬਣੀਆਂ ਨੇ ਉਹਦੇ ਤੱਕ ਪਹੁੰਚਾਈਏ ਜਾਂ ਉਹ ਜਿਹੜਾ ਸਵੀਪਰ ਹੈ ਗਲੀ ਅਸਾਂ ਕੀ ਵੀ ਆਪਣਾ ਜਾਣੀ ਕਿ ਕਿਰਦਾਰ ਅਦਾ ਕਰਨਾ ਚਾਹੀਦਾ। ਬੜੀ ਠੀਕ ਗੱਲ ਕੀਤੀ ਜਨਾਬ, ਮੈਂ ਕਾਲ ਚਾਹੀਦੀ ਨਾ ਜੀ, ਕਾਲ ਸਟੋ ਜਨਾਬ। ਅਸਲਾਮ ਅਲੈਕੁਮ। ਅਸਲਾਮ ਅਲੈਕੁਮ ਰਾਏ ਸਾਹਿਬ, ਕੀ ਹਾਲ ਹੈ? ਠੀਕ ਹੈ ਅੱਲਾ ਸ਼ੁਕਰ ਜੀ। ਕੌਣ ਸਾਹਿਬ ਹੋ? ਸਲਾਮਤ ਸ਼ਾਹ ਗੱਲ ਕਰਨਾ, ਮੈਂ ਬਾਰਕਾ ਤੂੰ। ਸਲਾਮਤ ਸ਼ਾਹ ਜੀ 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 ਸ਼ਾਹ ਜੀ, ਕੀ ਹਾਲ ਨੇ ਜੀ? ਠੀਕ ਠਾਕ ਜੀ। ਮੈਂ ਕਿਹਾ ਰਾਏ ਸਾਹਿਬ ਕਿੰਨੀਆਂ ਸੋਹਣੀਆਂ ਸਾਡੇ ਮਹਿਮਾਨ ਗੱਲ ਕਰਦੇ, ਲੇਕਿਨ ਸਾਰੇ ਮੁਲਕ ਦਾ ਇਹ ਅਲਮੀਆ ਹੈ ਕਿ ਜਿਹੜੀ ਇੱਕ ਚੀਜ਼ ਬਣਾਉਣੇ ਆ ਫਿਰ ਦਸਾਂ ਦਿਨਾਂ ਬਾਅਦ ਅਸਾਂ ਉਸਨੂੰ ਫਿਰ ਉਖਾੜ ਕੇ ਇੱਕ ਹੋਰ ਚੀਜ਼ ਉਸੇ ਪਾਉਣ ਦੀ ਕੋਸ਼ਿਸ਼ ਕਰਨੇ ਆ ਪੈ। ਬੜੀ ਠੀਕ ਗੱਲ, ਪੂਰਾਬੰਦੀ ਨਹੀਂ ਹੈ, ਕੋਈ ਕੁਛ ਨਹੀਂ ਹੈ, ਤੇ ਅਸਾਂ ਇਹ ਸੋਚਣਾ ਚਾਹੀਦਾ ਮਿਲ ਕੇ ਮੁਲਕ ਵਾਸਤੇ ਨਾ ਐਸਾ ਕਰੀਏ ਕਿ ਜਿੰਨੀ ਖਰਚਾ ਵੀ ਘੱਟ ਹੈ ਔਰ ਆਉਣ ਵਾਲੀ ਨਸਲਾਂ ਕੀ ਕੁਛ ਦੇ ਕੇ ਜਾਈਏ, ਇਹ ਨਹੀਂ ਕਿ ਲੁੱਟ ਕੇ ਸਾਰਾ ਲੈ ਜਾਈਏ। ਠੀਕ ਹੈ, ਆਉਣ ਵਾਲੇ ਨਸਲਾਂ ਕੀ ਬਹੁਤ ਸਾਰੇ ਕਰਜ਼ੇ ਪੇ ਦੇ ਕੇ ਜਾਣੇ ਆਸਾਂ। ਇਹ ਤੁਸੀਂ ਤੱਕੋ ਨਹੀਂ, ਮੈਂ ਕਿਹਾ ਰਾਏ ਸਾਹਿਬ ਬੜੀ ਸੋਹਣੀ ਤਰ੍ਹਾਂ ਡਿਸਕਸ ਕਰਨੇ ਦਿਓ, ਅਸਾਂ ਨਹੀਂ ਆਪਣੀ ਜ਼ਿੰਮੇਦਾਰੀ ਆਪਣੀ ਕਰੀਏ ਹਰ ਬੰਦਾ ਤੇ ਇਨਸ਼ਾਅੱਲਾ।